जीएनयू प्यारे विद्यार्थियों, नौवीं जमात की गणित की किताब का पाठ छेवां रेखावां अते कोण। इस पाठ का अभ्यास पहला 6.1 ते इहदे पहले 3 सवाल इस वीडियो विच करन जा रहे हाँ। सो तुसी सारे नोटबुक अते पेन लैके इहदे हल उतार लो अपनी नोटबुक विच। वीडियो नूं बड़े ध्यान दे नाल देखो अते सुनो ते मगरों दी इहनां सारे सवालों नूं तिन्हां नूं बिना देखे अपने आप करन दा अभ्यास तुसी जरूर करना है। कला वीडियो देख के तसल्ली नहीं करनी। सवाल शुरू करिए। सो पहला सवाल है बच्चों, तुहाडी किताब चो इन मिनट का लिता गया है। चित्र विच रेखावां ए बी अते सी डी, ए बी अते सी डी, ठीक है। बिंदु ओ ते कटदियां हन, ए बिंदु ओ ए ते कटदियां हन, एवली रेखा ते एवली रेखा कटदियां, ठीक है। जे ए ओ सी, ए ओ सी जमा बी ओ ई, बी ओ ई बराबर 70 डिग्री हो गए, यह दोनों का जोड़, ए वाला कोण ते ए वाला कोण, मतलब कि यह लागवें कोण नहीं है, एक दूजे तो हटके है, देखो इतने ए वाला ते ए वाला, इन्हों का जोड़ 70 डिग्री है। बी ओ डी 40 डिग्री हो गए। हुण अगला इतने इस पास बी ओ डी जिहड़ा ए वाला कोण है, यह कह रहे हैं बच्चे हैगा, यह कहिंदे 40 डिग्री हैगा। मैं इतने लिख दिना, ठीक है। सो यह 40 डिग्री है, तो बी ओ ई, बी ओ ई अते, बी ओ ई का पता करना, बी ओ ई अते रिफलैक्स जिन्होंने असं प्रतिवर्ती भी कहते हैं, रिफलैक्स कोण सी ओ ई, सी ओ ई है तो नॉर्मल कोण है, तो यह रिफलैक्स हो जाएगा एवड़ा 360 डिग्री चो। जो रिफलैक्स कोण होंगे बच्चो, जिन्ना कोण हो उन्होंने 360 चो घटा दो तो वह बन जाता है रिफलैक्स कोण, अर्थात ए वाला पासा नहीं, ये सी ओ ई ए वाला पासा, सी तो पुठे पासे जाके, ठीक है, यह पता करना। सो दो सवाल ने, सो शुरू कर दें, दिता है जो जो दिता हूँ पहले उधरों शुरू कर दो। दिता है ए ओ सी जमा बी ओ ई बराबर 70 डिग्री, पर ए ओ सी बराबर बी ओ डी, ए ओ सी बराबर बी ओ डी, किदा बचो, यह देखो ना, यह कहते दो रेखावान ने बी डी ए बी है, ए तो कट दियाँ, यदा मतलब कि शिखर, शिखर सन्मुख कौन हो गए, ए ओ सी बी ओ डी, पर ए ओ सी बराबर बी ओ डी शिखर सन्मुख कौन बन गए, ठीक है। इसलिए असी की किया, ए ओ सी की जगह बी ओ डी पाता, क्योंकि ए ओ सी बी ओ डी बराबर है, सो असी बी ओ डी पाता, इसलिए बी ओ डी जमा बी ओ ई बराबर 70 डिग्री, ए तो दिता ही हो बचो, यह दिता हो गया, तो ए ओ सी बी ओ डी के बराबर है, सो ए ओ सी की जगह बी ओ डी पा दिता जमा बी ओ ई बराबर 70 डिग्री, 40 हूँ बी ओ डी 40 दिता हुआ उन्होंने, बी ओ डी 40 है देखो, सो बी ओ डी की जगह मैं 40 पाता, 40 जमा बी ओ ई बराबर 70 डिग्री, दिता है बी ओ डी बराबर 40 डिग्री, दिता हुआ देखो बी ओ डी बराबर 40 डिग्री। इस तरह की होया बच्चों, बी ओ ई की हो गया, ए 40 इस पास चला गया सज्जे पासे, सो 70 चो 40 डिग्री है 30 डिग्री, यह साडा आ गया पहला जवाब, जो कहते बी ओ ई पता करो, बी ओ ई आ गया 30 डिग्री, कितना सौखा है बच्चों। सो इन्होंने दो कोण वखरे वखरे कर दते, उन्हों का जोड़ देता, तो कहते नाल का कोण पता करो, वह यदा शिखर सन्मुख कौन है, सो इनू इनू ए जोड़ सी तो इनू ए बराबर करता, तो साढ़े को एवला आ गया, ठीक है। बच्चों जब तक तुम आप नहीं करोगे तद तक गल् स्पष्ट नहीं हो गई, मैं समझा दिता है वेरवे के नाल, ठीक है। अगर हूँ अगला हिस्सा देखिए, अगला हिस्सा हूँ करिए, हूँ असी पता लगाना है एवला, एवला कौन, एवला पता लगाना, एवला रिफलैक्स कौन, ठीक है। सो हूँ ए बी एक सरल रेखा है, ए बी एक सरल रेखा है, तो सरल रेखा से बच्चों जिन्ने भी कौन होंगे ने उन्हों का जोड़ कि 180 डिग्री, इसलिए ए ओ सी जमा बी ओ ई जमा सी ओ ई, ए ओ सी जमा बी ओ सी, सी ओ ई जमा बी ओ ई, बी ओ ए ओ सी जमा बी ओ ई जमा सी ओ ई बराबर 180 डिग्री। हूँ 70 जमा, हूँ ए ओ सी जमा बी ओ ई दिता है, ए ओ सी जमा बी ओ ई कि दिता, 70 दिता है, देखो ना ए ओ सी जमा बी ओ ई, सो ए ओ सी जमा बी ओ ई ए 70 करता, तो सी ओ ई ए कला बच गया बराबर 180 डिग्री। सो सी ओ ई की हो जाएगा बच्चे, ए 70 डिग्री सज्जे पास चला जाएगा, 180 कटा 70 110 डिग्री, अर्थात साढ़े को आ गया सी ओ ई भी आ गया 110 डिग्री, अते रिफलैक्स सी ओ ई की हो जाएगा 360 चो घटा दो, अते रिफलैक्स सी ओ ई हो गया 360 कटा 110 बराबर 250 डिग्री,
ਸੋ ਇਹ ਹੋ ਗਿਆ ਬੱਚੇ ਸਾਡਾ ਪਹਿਲਾ ਸਵਾਲ। ਇਹ ਦੋ ਹਿੱਸੇ ਸੀਗੇ, ਅਸੀਂ ਇਹ ਵਾਲਾ ਕੌਣ ਪਤਾ ਕਰਨਾ ਸੀਗਾ, ਇਹ ਕਿਹੜਾ ਆਪਣਾ ਬੀ ਓ ਈ, ਅਤੇ ਉਹ ਵੀ ਅਸੀਂ ਪਤਾ ਕਰ ਦਿੱਤਾ, ਅਤੇ ਇਹਦਾ ਰਿਫਲੈਕਸ ਵੀ ਪਤਾ ਕਰ ਦਿੱਤਾ। ਹੁਣ ਦੂਜਾ ਸਵਾਲ ਕਰੀਏ। ਦੂਜਾ ਸਵਾਲ ਹੈ ਬੱਚਿਓ, ਕਹਿੰਦੇ ਚਿੱਤਰ ਵਿੱਚ ਰੇਖਾਵਾਂ ਐਕਸ ਵਾਈ ਅਤੇ ਐਮ ਐਨ ਅਤੇ ਐਮ ਐਨ ਬਿੰਦੂ ਓ 'ਤੇ ਕੱਟਦੀਆਂ ਹਨ, ਬਿੰਦੂ 'ਤੇ ਕੱਟਦੀਆਂ ਹਨ, ਜੇ ਪੀ ਓ ਵਾਈ ਬਰਾਬਰ 90, ਪੀ ਓ ਵਾਈ ਇਹ ਦੇਖੋ ਇਹ ਨਿਸ਼ਾਨ 'ਤੇ 90 ਵਾਲਾ ਹੁੰਦਾ ਹੈ ਨਾ, ਇਹ 90 ਡਿਗਰੀ ਹੋਵੇ ਅਤੇ ਏ ਅਨੁਪਾਤ ਬੀ 2:3 ਦੇ ਬਰਾਬਰ ਹੋਵੇ ਤਾਂ ਸੀ ਪਤਾ ਕਰੋ। ਵਾਹ ਵੀ ਵਾਹ, ਬੜਾ ਮਜ਼ੇਦਾਰ ਸਵਾਲ ਹੈ। ਇਹਦਾ ਅਨੁਪਾਤ ਅਤੇ ਬੀ ਦਾ ਅਨੁਪਾਤ ਦਿੱਤਾ ਹੈ ਅਤੇ ਸੀ ਪਤਾ ਕਰੋ, ਠੀਕ ਹੈ। ਹੁਣ ਬੱਚੇ ਸ਼ੁਰੂ ਕਰਦੇ ਹਾਂ। ਐਮ ਐਨ ਇੱਕ ਸਰਲ ਰੇਖਾ ਹੈ, ਐਮ ਐਨ ਇੱਕ ਸਰਲ ਰੇਖਾ ਹੈ, ਇਸ ਲਈ ਏ ਓ ਐਮ, ਇਸ ਲਈ ਸ਼ੁਰੂ ਹੋ ਜਾਓ। ਇਹ ਆਪਣਾ ਕਿੱਥੇ ਗਿਆ, ਏ ਏ ਓ ਐਮ ਜਮਾ ਐਮ ਓ ਪੀ। ਉਹ ਬੱਚੇ ਇੱਥੇ ਏ ਨਹੀਂ ਹੈਗਾ, ਐਕਸ ਹੈਗਾ। ਠੀਕ ਹੈ, ਇੱਥੇ ਐਕਸ ਹੈਗਾ, ਇਹ ਇੱਥੇ ਮੈਂ ਕਰ ਦਿੰਦਾ, ਠੀਕ ਹੈ, ਗਲਤੀ ਨਾਲ ਟਾਈਪ ਹੋ ਗਿਆ। ਏ ਐਕਸ ਓ ਐਮ, ਐਕਸ ਓ ਐਮ ਜਮਾ ਐਮ ਓ ਪੀ ਜਮਾ ਪੀ ਓ ਵਾਈ, ਇਹ ਬਰਾਬਰ ਹੈਗੇ ਨੇ 180 ਡਿਗਰੀ ਦੇ, ਠੀਕ ਹੈ। ਹੁਣ ਐਕਸ ਓ ਐਮ ਕਿਹਦੇ ਬਰਾਬਰ ਹੈਗਾ, ਬੀ ਦੇ ਬਰਾਬਰ, ਇਹ ਬੀ ਹੈਗਾ, ਅਤੇ ਐਮ ਓ ਪੀ ਕਿਹਦੇ ਬਰਾਬਰ ਹੈਗਾ, ਏ ਦੇ ਬਰਾਬਰ ਹੈਗਾ, ਸੋ ਏ ਲਿਖ ਦਿੱਤਾ, ਅਤੇ ਪੀ ਓ ਵਾਈ ਦਿੱਤਾ ਹੋਇਆ, ਦੇਖੋ ਪੀ ਓ ਵਾਈ 90 ਡਿਗਰੀ, ਸੋ ਇਹਦਾ ਮੈਂ 90 ਲਿਖ ਦਿੱਤਾ, ਪੀ ਓ ਵਾਈ ਦੀ 90 ਲਿਖ ਦਿੱਤਾ। ਸੋ ਬੀ ਜਮ੍ਹਾਂ ਏ ਬਰਾਬਰ ਜਮ੍ਹਾਂ 90 ਬਰਾਬਰ 180 ਡਿਗਰੀ, ਸੋ ਬੀ ਜਮ੍ਹਾਂ ਏ ਕੀ ਹੋ ਗਿਆ ਬੱਚੋ, 90 ਸੱਜੇ ਪਾਸੇ ਚਲਾ ਗਿਆ, 180 ਚੋਂ 90 ਗਿਆ 90 ਡਿਗਰੀ, ਠੀਕ ਹੈ। ਸੋ ਬੀ ਜਮ੍ਹਾਂ ਏ 90 ਡਿਗਰੀ ਹੋ ਗਿਆ। ਹੁਣ ਏ ਅਨੁਪਾਤ ਬੀ 2:3 ਦੇ ਬਰਾਬਰ ਹੈਗਾ, ਅਤੇ ਬੱਚਿਓ ਜੇ ਇਹਦਾ ਜੋੜ ਸਾਨੂੰ ਪਤਾ ਹੋਵੇ, ਅਨੁਪਾਤ ਵਾਲੀਆਂ ਜਿਹੜੀਆਂ ਰਾਸ਼ੀਆਂ ਹੁੰਦੀਆਂ ਉਹਨਾਂ ਦਾ ਅਨੁਪਾਤ ਪਤਾ ਹੋਵੇ ਅਤੇ ਉਹਨਾਂ ਦਾ ਜੋੜ ਪਤਾ ਹੋਵੇ, ਤਾਂ ਫਿਰ ਅਸੀਂ ਉਹ ਉਹਨਾਂ ਨੂੰ ਲੱਭ ਸਕਦੇ ਹਾਂ ਕਿੱਦਾਂ। ਸੋ ਇਸ ਲਈ ਏ ਕੀ ਹੋ ਜਾਏਗਾ ਬਰਾਬਰ 2, ਕਿਉਂਕਿ ਏ 2 ਨਾਲ ਮੇਲ ਖਾਂਦਾ ਹੈ, 2 ਅਤੇ 2:3 5, 2/5 ਕਰਤਾ, ਅਤੇ ਇਹਨਾਂ ਦਾ ਜੋੜ ਕੀ ਹੈਗਾ 90। ਬੱਚਿਓ ਇਹ ਜਿਹੜਾ ਅਨੁਪਾਤ ਵਾਲੇ ਸਵਾਲ ਨੇ ਅਸੀਂ 8ਵੀਂ ਵਿੱਚ 7ਵੀਂ ਵਿੱਚ ਕਰ ਚੁੱਕੇ ਹਾਂ, ਇਸ ਕਰਕੇ ਇਹਦਾ ਵੇਰਵਾ ਇੱਥੇ ਨਹੀਂ ਦੇ ਸਕਦੇ ਆਪਾਂ। ਹੁਣ ਤੁਸੀਂ 9ਵੀਂ 'ਚ ਹੈਗੇ ਹੋ, ਸੋ ਅਸੀਂ ਸਿੱਧਾ ਇਹ ਲਿਖਿਆ, ਨਹੀਂ ਤਾਂ ਫਿਰ ਸਵਾਲ ਬਹੁਤ ਵੱਡਾ ਹੋ ਜਾਏਗਾ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਜਦੋਂ ਇੱਦਾਂ ਅਨੁਪਾਤ ਵਾਲੀਆਂ ਰਾਸ਼ੀਆਂ ਹੋਣ ਅਤੇ ਜਿਹੜਾ ਅਨੁਪਾਤ ਲੈਣਾ ਹੋਵੇ ਉਹ ਉੱਤੇ ਲਿਖਣਾ ਹੈ ਅੰਸ਼ ਕਰਕੇ, ਠੀਕ ਹੈ, ਅਤੇ ਉਹਨਾਂ ਦਾ ਜੋੜ ਜਿਹੜਾ ਹੈ 2:3 5 ਉਹ ਹਰ 'ਤੇ ਲਿਖਣਾ ਹੈ, ਅਤੇ ਜਿੰਨਾ ਉਹਨਾਂ ਦਾ ਜੋੜ ਬਣਦਾ ਹੋਵੇ, ਦਿੱਤਾ ਏ ਜਮ੍ਹਾਂ ਬੀ ਕਿੰਨਾ, ਉਹ 90 ਡਿਗਰੀ ਗੁਣਾ 90 ਕਰ ਦੇਣਾ। ਸੋ ਏ ਬਰਾਬਰ 2/5 ਗੁਣਾ 90, ਸੋ 5 × 5 = 40, 18, 18 × 36, ਸੋ ਏ ਆ ਗਿਆ 36 ਡਿਗਰੀ। ਇਸੇ ਤਰ੍ਹਾਂ ਬੀ ਹੈਗਾ 3, ਸੋ 3/5 × 90, ਸੋ ਇਹ ਹੋ ਗਿਆ 90/5 ਹੋ ਗਿਆ 18, ਅਤੇ 18 × 3 = 54, ਸੋ ਇਹ ਦੇਖੋ ਹੁਣ ਜੇ ਜੋੜ ਕੇ ਦੇਖੋ 6 × 4 = 10, 3 × 5 = 8 = 9, ਸੋ ਏ ਜਮ੍ਹਾਂ ਬੀ ਦਾ ਜਿਹੜਾ ਜੋੜ ਹੈ ਉਹ ਵੀ 90 ਆ ਰਿਹਾ, ਜੋ ਕਿ ਇਹ ਹੈਗਾ, ਅਤੇ ਇਹਨੂੰ ਤੁਸੀਂ 18 × 36 ਕਰੋ, ਅਤੇ 18 × 34 = 'ਚ ਅਨੁਪਾਤ ਵੀ 2/3 ਆਉਂਦਾ। ਸੋ ਇਸ ਤਰ੍ਹਾਂ ਜੇ ਅਨੁਪਾਤ ਵਾਲੇ ਹੋਣ, ਸੋ ਇੱਦਾਂ ਅਸੀਂ ਕੱਢਣੇ ਨੇ, ਠੀਕ ਹੈ। ਸੋ ਏ ਅਤੇ ਬੀ ਦੀ ਸਾਡੇ ਕੋਲ ਮੁੱਲ ਆ ਗਿਆ, ਪਰ ਅਸੀਂ ਬੱਚੋਂ ਪਤਾ ਕਰਨਾ ਹੈ ਸੀ। ਆਓ ਦੇਖੀਏ ਹੁਣ ਅੱਗੇ। ਸੋ ਏ ਬਰਾਬਰ 36 ਡਿਗਰੀ, ਬੀ ਬਰਾਬਰ 54 ਡਿਗਰੀ, ਐਸ ਅਸੀਂ ਪਤਾ ਕਰ ਲਿਆ। ਹੁਣ ਐਮ ਐਨ ਇੱਕ ਸਰਲ ਰੇਖਾ ਹੈ, ਹੁਣ ਐਮ ਐਨ 'ਤੇ ਆ ਜਾਓ, ਕਿਉਂਕਿ ਸੀ ਪਤਾ ਕਰਨਾ ਨਾ ਬੱਚੋ, ਹੁਣ ਸੀ ਵਾਲੇ ਪਾਸੇ ਦੇਖਾਂਗੇ ਆਪਾਂ। ਸੋ ਐਮ ਐਨ ਇੱਕ ਸਰਲ ਰੇਖਾ ਹੈ, ਐਮ ਐਨ ਇੱਕ ਸਰਲ ਰੇਖਾ ਹੈ, ਇਸ ਲਈ ਐਮ ਓ ਐਕਸ, ਐਮ ਓ ਐਕਸ ਜਮ੍ਹਾਂ ਐਨ ਓ ਐਕਸ ਜਮ੍ਹਾਂ ਐਨ ਓ ਐਕਸ ਬਰਾਬਰ 180 ਡਿਗਰੀ। ਸਰਲ ਰੇਖਾ 'ਤੇ ਜਿੰਨੇ ਵੀ ਬੱਚੇ ਉਹ ਕੋਣ ਬਣਦੇ ਨੇ ਉਹਨਾਂ ਦਾ ਜੋੜ, ਅਸੀਂ ਇਹਨੂੰ ਇਹ ਕਹਿ ਸਕਦੇ ਰੇਖੀ ਜੋੜਾ, ਮੈਂ ਇੱਥੇ ਲਿਖਿਆ ਨਹੀਂ, ਪਰ ਇਹ ਸਰਲ ਰੇਖਾ ਲਿਖ ਦਿੱਤਾ ਉਹਨਾਂ ਸਪਸ਼ਟ ਹੋ ਗਿਆ, ਤੁਸੀਂ ਇੱਥੇ ਬ੍ਰੈਕਟ 'ਚ ਲਿਖ ਸਕਦੇ ਹੋ ਰੇਖੀ ਜੋੜਾ। ਇਹ ਦੋ ਨੇ ਨਾ, ਬੀ ਹੋਰ ਸੀ, ਰੇਖੀ ਜੋੜਾ ਬਣਾ ਰਹੇ ਨੇ, ਅਤੇ ਰੇਖੀ ਜੋੜਾ ਦਾ ਬੱਚੇ ਜੋੜ ਹਮੇਸ਼ਾ 180 ਡਿਗਰੀ ਹੁੰਦਾ, ਪਰ ਮੈਂ ਇੱਥੇ ਲਿਖ ਦਿੱਤਾ ਇੱਕ ਸਰਲ ਰੇਖਾ ਹੈ, ਇਸ ਲਈ ਸੋ ਗੱਲ ਸਪਸ਼ਟ ਹੋ ਜਾਂਦੀ ਹੈ। ਸੋ ਜਿਹੜਾ ਇਹ ਹੈਗਾ ਐਮ ਓ ਐਕਸ ਹੈਗਾ ਬੀ, ਅਤੇ ਐਨ ਓ ਐਕਸ ਹੈਗਾ ਸੀ, ਸੋ ਐਮ ਐਕਸ ਬੀ ਲਿਖ ਦਿੱਤਾ, ਐਨ ਓ ਐਕਸ ਸੀ ਲਿਖ ਦਿੱਤਾ 180 ਡਿਗਰੀ। ਸੋ ਹੁਣ ਬੀ ਬੱਚੇ ਅਸੀਂ ਪਤਾ ਲਗਾਤਾ 54 ਡਿਗਰੀ, ਸੋ ਬੀ ਮੈਂ 54 ਡਿਗਰੀ ਲਿਖ ਦਿੱਤਾ, ਇੱਥੇ ਪਤਾ ਕੀਤਾ ਹੈ ਬੀ ਬਰਾਬਰ 54 ਡਿਗਰੀ। ਸੋ ਸੀ ਕੀ ਹੋ ਜਾਏਗਾ ਬੱਚੋ, 54 ਸੱਜੇ ਪਾਸੇ ਚਲਾ ਜਾਏਗਾ, 180 × 54 ਗਿਆ 126 ਡਿਗਰੀ, ਸੋ ਸਾਡਾ ਜਵਾਬ ਆ ਗਿਆ ਸੀ ਬਰਾਬਰ 126 ਡਿਗਰੀ। ਇਸ ਤਰ੍ਹਾਂ ਇਹ ਸਵਾਲ ਕਰਨੇ ਨੇ। ਪਰ ਬੱਚੇ ਮੈਂ ਫਿਰ ਤੁਹਾਨੂੰ ਚੇਤਾਵਨੀ ਦਿੰਦਾ, ਤੁਹਾਨੂੰ ਮਤਲਬ ਕਿ ਮੈਂ ਸਾਵਧਾਨ ਕਰਦਾ ਵੀ ਇਕੱਲਾ ਵੀਡੀਓ ਦੇਖ ਕੇ ਤਸੱਲੀ ਨਹੀਂ ਕਰਨੀ, ਇਹ ਸਵਾਲ ਨੂੰ ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਤੁਸੀਂ ਸਮਝ ਲਿਆ,
ਹੁਣ ਤਾਜ਼ਾ ਤਾਜ਼ਾ ਇੱਕ ਵਾਰ ਬਿਨਾਂ ਦੇਖੇ ਆਪਣੇ ਆਪ ਤੁਸੀਂ ਜ਼ਰੂਰ ਕਰ ਲਓ। ਠੀਕ ਹੈ, ਆਓ ਹੁਣ ਤੀਜਾ ਸਵਾਲ ਕਰੀਏ, ਬੜੇ ਸੌਖਿਆ ਬੱਚੇ ਹੋਇਆ ਤੇ। ਕਹਿੰਦੇ ਚਿੱਤਰ ਵਿੱਚ ਜੇ ਪੀ ਕਿਊ ਆਰ ਬਰਾਬਰ ਪੀ ਆਰ ਕਿਊ ਹੋਵੇ, ਪੀ ਕਿਊ ਆਰ ਬਰਾਬਰ ਪੀ ਆਰ ਕਿਊ ਹੋਵੇ ਹੈ ਤਾਂ ਸਿੱਧ ਕਰੋ ਕਿ ਪੀ ਕਿਊ ਐਸ ਬਰਾਬਰ ਪੀ ਆਰ ਟੀ। ਇਹ ਸਿੱਧ ਕਰਨਾ ਬੜਾ ਹੀ ਸੌਖਾ ਹੈ ਬੱਚਿਓ। ਸੋ ਅਸੀਂ ਕਹਾਂਗੇ ਐਸ ਟੀ ਇੱਕ ਸਰਲ ਰੇਖਾ ਹੈ, ਐਸ ਤੋਂ ਲੈ ਕੇ ਟੀ ਤੱਕ ਐਸ ਟੀ ਇੱਕ ਸਰਲ ਰੇਖਾ ਹੈ। ਇਸ ਲਈ ਪੀ ਕਿਊ ਐਸ ਜਮ੍ਹਾਂ ਪੀ ਕਿਊ ਆਰ ਬਰਾਬਰ 180 ਡਿਗਰੀ, ਪੀ ਕਿਊ ਐਸ ਜਮ੍ਹਾਂ ਪੀ ਕਿਊ ਆਰ ਰੇਖੀ ਜੋੜਾ। ਮੈਂ ਇੱਥੇ ਸਰਲ ਰੇਖਾ ਲਿਖਿਆ ਹੈ, ਤੁਸੀਂ ਬੱਚੇ ਇੱਦਾਂ ਵੀ ਲਿਖ ਸਕਦੇ ਹੋ, ਬ੍ਰੈਕਟ 'ਚ ਲਿਖ ਦਿਓ ਰੇਖੀ ਜੋੜਾ। ਸੋ ਰੇਖੀ ਜੋੜਾ ਬਣਦਾ ਹੈ ਤਾਂ 180 ਡਿਗਰੀ ਹੈਗਾ। ਠੀਕ ਹੈ, ਅਤੇ ਪੀ ਆਰ ਟੀ ਜਮ੍ਹਾਂ ਪੀ ਆਰ ਕਿਊ, ਪੀ ਆਰ ਟੀ ਜਮ੍ਹਾਂ ਪੀ ਆਰ ਕਿਊ ਬਰਾਬਰ 180 ਡਿਗਰੀ। ਰੇਖੀ ਜੋੜਾ ਹਮੇਸ਼ਾ 180 ਡਿਗਰੀ ਹੁੰਦਾ ਹੈ, ਅਤੇ ਸਰਲ ਰੇਖਾ ਤੇ ਜਿੰਨੇ ਵੀ ਕੋਣ ਬਣਦੇ ਨੇ ਉਹ ਆਪਣੇ 180 ਡਿਗਰੀ ਦੇ ਜੋੜ ਦੇ ਬਰਾਬਰ ਹੁੰਦੇ ਨੇ। ਹੁਣ ਇੱਕ ਅਤੇ ਦੋ ਤੋਂ ਅਸੀਂ ਦੇਖਦੇ ਹਾਂ ਕਿ ਕਿਉਂਕਿ ਇਹ ਵੀ 180 ਡਿਗਰੀ ਹੈ, ਇਹ ਵੀ 180 ਡਿਗਰੀ ਹੈ, ਸੋ ਇਹ ਦੋਨੋਂ ਬਰਾਬਰ ਹੋ ਗਏ ਕਿ ਪੀ ਕਿਊ ਐਸ ਜਮ੍ਹਾਂ ਪੀ ਕਿਊ ਆਰ, ਪੀ ਕਿਊ ਐਸ ਜਮ੍ਹਾਂ ਪੀ ਕਿਊ ਆਰ ਬਰਾਬਰ ਹੈ ਪੀ ਆਰ ਟੀ ਜਮ੍ਹਾਂ ਪੀ ਆਰ ਕਿਊ, ਕਿਉਂਕਿ ਦੋਨੋਂ 180 ਡਿਗਰੀ ਦੇ ਬਰਾਬਰ ਨੇ। ਸੋ ਏ ਬਰਾਬਰ ਬੀ ਤੇ ਸੀ ਬਰਾਬਰ ਬੀ ਤੇ ਏ ਬਰਾਬਰ ਸੀ। ਸੋ ਕਿਉਂਕਿ ਦੋਨੋਂ ਦਾ ਸੱਜਾ ਪਾਸਾ ਬਰਾਬਰ ਹੈ, ਸੋ ਇਹ ਜਿਹੜੇ ਦੋਨੋਂ ਖੱਬੇ ਪਾਸੇ ਆਪਸ 'ਚ ਬਰਾਬਰ ਹੋ ਗਏ। ਪਰ ਪੀ ਕਿਊ ਆਰ ਬਰਾਬਰ ਪੀ ਆਰ ਕਿਊ, ਪੀ ਕਿਊ ਆਰ ਬਰਾਬਰ ਪੀ ਆਰ ਕਿਊ ਦਿੱਤਾ ਹੈ, ਦੇਖੋ ਇਹ ਦਿੱਤਾ ਹੋਇਆ ਇਹਨਾਂ ਨੇ। ਸੋ ਮੈਂ ਕੀ ਕੀਤਾ ਬੱਚਿਓ, ਪੀ ਕਿਊ ਆਰ ਦੀ ਥਾਂ ਮੈਂ ਪੀ ਆਰ ਕਿਊ ਪਾ ਦਿੱਤਾ। ਸੋ ਪੀ ਕਿਊ ਐਸ ਜਮ੍ਹਾਂ ਪੀ ਆਰ ਕਿਊ ਬਰਾਬਰ ਪੀ ਆਰ ਟੀ ਜਮ੍ਹਾਂ ਪੀ ਆਰ ਕਿਊ। ਹੁਣ ਬੱਚਿਓ ਕੀ ਹੋਇਆ, ਦੇਖੋ ਤੁਸੀਂ ਧਿਆਨ ਨਾਲ ਦੇਖੋ, ਇਹ ਪੀ ਆਰ ਕਿਊ ਤੇ ਇਹ ਪੀ ਆਰ ਕਿਊ ਇਹ ਕੱਟ ਗਏ, ਇਦਾਂ ਲਿਖਣਾ। ਠੀਕ ਹੈ, ਅੰਡਰਸਟੂਡ ਹੈ, ਸਮਝ ਆਉਂਦਾ ਆਪਣੇ ਪਾਸ। ਸੋ ਪੀ ਆਰ ਕਿਊ ਕੱਟ ਗਏ, ਦੋਨੋਂ ਇੱਕੋ ਚੀਜ਼ ਹੈ, ਇੱਕੋ ਜਿਹੀ ਰਾਸ਼ੀ ਦੋਨੋਂ ਪਾਸੇ ਹੈਗੀ, ਸੋ ਕੱਟ ਗਈ। ਇਸ ਤਰ੍ਹਾਂ ਪੀ ਕਿਊ ਐਸ ਬਰਾਬਰ ਪੀ ਆਰ ਟਿਊ, ਪੀ ਕਿਊ ਐਸ ਬਰਾਬਰ ਪੀ ਆਰ ਟੂ, ਜੋ ਅਸੀਂ ਸਿੱਧ ਕਰਨਾ ਸੀ ਉਹ ਸਾਡਾ ਇਸ ਤਰ੍ਹਾਂ ਬੜੇ ਸੌਖੇ ਢੰਗ ਨਾਲ ਪੜਾਅ ਦਰ ਪੜਾਅ ਕਰਕੇ ਸਮਝ ਕੇ ਸਾਡਾ ਸਿੱਧ ਹੋ ਗਿਆ। ਸੋ ਬੱਚੋ ਇਹ ਗੱਲ ਯਾਦ ਰੱਖਣੀ ਹੈ ਕਿ ਸ਼ਿਖਰ ਸਨਮੁਖ ਕੋਣ ਬਰਾਬਰ ਹੁੰਦੇ ਨੇ, ਤੇ ਇੱਕ ਸਰਲ ਰੇਖਾ ਤੇ ਬਣੇ ਜਿੰਨੇ ਵੀ ਕੋਣ ਹੁੰਦੇ ਨੇ, ਚਾਹੇ ਦੋ ਹੋਣ, ਤਿੰਨ ਹੋਣ, ਚਾਰ ਹੋਣ, ਉਹਨਾਂ ਦਾ ਜੋੜ ਹਮੇਸ਼ਾ 180 ਡਿਗਰੀ ਹੁੰਦਾ ਹੈ। ਇਹ ਗੱਲਾਂ ਨੂੰ ਚੇਤੇ ਰੱਖਣਾ, ਇਹਨਾਂ ਸਿਧਾਂਤਾਂ ਨੂੰ ਵਰਤ ਕੇ ਅਸੀਂ ਇਹ ਸਵਾਲ ਕੀਤੇ ਨੇ। ਤੇ ਜੇ ਉਹ ਕੋਣ ਦੋ ਹੋਣ ਸਿਰਫ ਤੇ ਅਸੀਂ ਉਹਨੂੰ ਰੇਖੀ ਜੋੜਾ ਕਹਿ ਦਿੰਦੇ ਹਾਂ, ਪਰ ਜੇ ਕੋਣ ਤਿੰਨ ਹੋਣ, ਚਾਰ ਹੋਣ, ਫਿਰ ਅਸੀਂ ਜੋੜਾ ਨਹੀਂ ਕਹਿ ਸਕਦੇ, ਫਿਰ ਅਸੀਂ ਕਹਾਂਗੇ ਸਰਲ ਰੇਖਾ ਤੇ ਬਣੇ ਸਾਰੇ ਕੋਣਾਂ ਦਾ ਜੋੜ, ਮਤਲਬ ਇੱਕ ਸਰਲ ਰੇਖਾ ਤੇ ਇੱਕ ਬਿੰਦੂ ਤੇ ਬਣੇ ਸਾਰੇ ਕੋਣਾਂ ਦਾ ਜੋੜ ਜਿਹੜਾ ਹੁੰਦਾ ਹੈ ਉਹ 180 ਡਿਗਰੀ ਹੁੰਦਾ ਹੈ। ਠੀਕ ਹੈ ਬੱਚਿਓ, ਸੋ ਐਸੀ ਤੁਹਾਡੇ ਅਭਿਆਸ ਨੰਬਰ 6.1 ਦੇ ਪਹਿਲੇ ਤਿੰਨ ਸਵਾਲ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਦੇ ਨਾਲ, ਉਤਸ਼ਾਹ ਦੇ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ, ਤੇ ਅਗਲੇ ਵੀਡੀਓ ਤੱਕ ਲਈ ਗੁੱਡ ਬਾਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਰੱਬ ਰਾਖਾ।